बिस्मिल्लाहिर्रहमानिर्रहीम। अस्सलाम वालेकुम। कैसे मेरे बहन भरा, उम्मीद कर दिया ठीक ठाक होंगे। अल्लाह तुहानू खुश रखे, आबाद रखे, इसे दुआ ना कर दिया। अज्जी वीडियो शुरू करने तो पहले छोटी जी गुजारिश, जिस भैन भरा ने इमरान वीर चैनल सबसक्राइब नहीं किया सबसक्राइब कर लो, बैल का बटन प्रेस कर लो ताकि आने वाली हर वीडियो भैन भरावों तक बर वक्त पहुँचती रहे। अच्छा जी, अज की साड़ी वीडियो कुछ इस तरह की है कि माशाल्लाह जी शाम का टाइम आ, अल्लाह खैर खैर ये रखिए, शाम का टाइम आ तो हम लगे हैं जी असी सालन की तैयारी कर। देखो भिंडिया धो के रख लिया, भिंडिया मैं कैसे खुशक हो जाएगियाँ, तो फिर कट दी तो फिर बर्तन धोन लग गई सी। बर्तन धो लिया, खुरा धोता, बर्तन धोते धो के, तो हूँ मैं क्या सी भी करा खिलारा थोड़ा जहा चक्का कि सुबह अली है तो कटता रहा ईटा। हाँ देखो जी इधरों थोड़िया जी कड़ियाँ इन्होंने पापा ने तो अली ने कुछ आह ढेरी चूल्हे के अगे लगाई है। आह तो मैंने बिल्कुल चकनी पैगी कोई चूल्हे के अगे आ, तो हांडी हूँडी पकानी आ, सालन बनाना इतने, तो ये बिल्कुल इन्होंने चूल्हे के अगे रख दी। हम मैं इन्होंने चक दी खिलारा, तो इतने भी थोड़ा जहा इन्होंने खिलारा पाया, ना इन्होंने सवेरे अग लाऊंगी। आह तो पत्ते पुते जोड़े वो उतो कानी जोड़े उत्तों निकले से छत तो, ये सारे कानी अज इधर कड़ दे, नींद थले जाने से कानी थले बैठनी सी, तो कहने से सारे क्ड के इतने रख दिए है। तो फिर हूँ इतने रखे है, तो हूँ इन सुबह लगाऊंगी अग, क्योंकि हूँ शाम का टाइम आ, तो हूँ मंजियां बहर क्ढनिया वा, तो हूँ तो अग लगा नहीं सकते, तो हूँ बस ये खलारा चकूंगी तो इन कट्ठी करके ढेरी न, तो फिर इन सुबह अग लगाऊंगी दोपहर के टाइम, जिस टाइम ना बच्चे स्कूल चले जाएंगे अल्लाह ख्याल रखे, फिर काम तो आके तो फिर इन अग लगाऊंगी ताकि दिने दिने जड़ा सड़ जाए। बाहर भी सिटदे तो बहुत ज़्यादा कचरा जहा इस तरह का खिलरदा रहूगा, उत्थे हवा चलूगी खिलरूगा, इतें रख के इनू अग लगा दूंगी, सवा जी चक लाऊंगी अल्लाह ख्याल रखे। इधर भी देख लो काफ़ी इन्होंने क्ढे इस गाडर गुडर इधरों, एक बाले बुले जोड़े सारे क्ढ के रखे से, हूँ इधर भी थोड़ा जहा सवेरे खिलारा चकूंगी इधरों, तो बस आई चकूंगी इटा, तो हूँ तो सालन सूलन बनाना शाम हो रही है, सालन बनूगा रोटी बनूगी हूँ अगर शाम की भी तैयारी करनी। दरवाज़ा भी साडा जिहड़ा उपर छत डिगी सी तो दरवाज़ा टुट गया सी, आ देखो जी इतों भी टुट गया, इधरली साइड तो भी इन्हें टुट गया, आ देखो इन्हें एक कब्जा ना रह गया तो एक आ रहा, तो बिल्कुल ही टुट गया वा, तो हूँ इन करावे वेल्ड वुल्ड दिखावे मिस्त्री को, अगर ये काम आया तो फिर ये कितने लगन वाला होया तो लग जाए अल्लाह खैर रखे, क्योंकि बिल्कुल ही थलों गलिया पिया सीगा, क्योंकि बनाया तो इस तरह की आरजी तौर पर बनाया सीगा कमरा भी, कोई कोई चीज़ बंदा रख लेंदा वा, तो इदा करके उन्होंने बनाया सीगा, तो थले जड़े दिते सीगे वो सारे गले पे, बिल्कुल गलिया पिया, लगन वाला तो नहीं है दरवाज़ा, तो फिर भी चलो अच्छा कितने ना कितने काम आ जाएगा, रखिया रहेगा अल्लाह खैर रखी, तो बिल्कुल ही गल गया वा। तो हूँ लगी हाँ जी हांडी की तैयारी कर, सालन बना लव, क्योंकि बच्चों ने भी आना, बच्चे गए हुए आली अदर से शहर से गए अकैडमी, तो दूसरिया बच्चिया गई ट्यूशन पढ़न, तो मैं क्या उन्होंने भी आना रोटी रूटी खानी आ, तो मैं क्या जल्दी जल्दी सब्जी बना ला, भिंडियां बिल्कुल खुशक हो गई, तो मैं क्या कदों दियाँ धो के रखियाँ, फिर बर्तन धोए वाहवा देर हो गई धो के रखिया ने, शुक्र अल्लाह पाक का, तो हूँ मैं क्या फटाफट काम कर ला, क्योंकि आ जरा कचरा जहा हजे इन्होंने नीं क्ढनिया, ये जरा हजे नीं पूरना सगा, कहते नीं क्ड के ना फिर बाद सीधा पदरा होएगा, जो तक नीं नहीं निकलनगियाँ उदो तक नहीं, तो हजे मिस्त्री नहीं दिता वा, चार पाँच दिन का टाइम दिता सी, मतलब दो तीन दिन गुजर गया, दो तीन दिन हजे आते रहते मिस्त्री के, और कितने लग्या हो
ਫਾਰਗ ਹੋਊਗਾ ਫਿਰ ਆਊਗਾ ਉਹ, ਅਤੇ ਫਿਰ ਉਹ ਉਸ ਤੋਂ ਪਹਿਲੇ ਨੀਆਂ ਕੱਢ ਲਵਾਂਗੇ, ਕਿਉਂਕਿ ਅਸੀਂ ਮੰਜੀਆਂ ਵੀ ਬਾਹਰ ਕੱਢਣੀਆਂ ਹੁੰਦੀਆਂ, ਸੇਨ ਅਤੇ ਆਹ ਛੋਟਾ ਜਿਹਾ ਹੀ ਆ, ਮੰਜੀਆਂ ਬਾਹਰ ਵਿਛਾਉਣੀਆਂ ਹੁੰਦੀਆਂ, ਅਤੇ ਇਸ ਤੋਂ ਫਿਰ ਜਿਹੜਾ ਨਾ ਨੀਆਂ ਕੱਢ ਨਹੀਂ ਸਕਦੇ, ਫਿਰ ਮਿਸਤਰੀ ਦੱਸੂਗਾ, ਅਤੇ ਫਿਰ ਉਸ ਦਿਨ ਇੱਕ ਦਿਨ ਪਹਿਲੇ ਅਸੀਂ ਨੀਆਂ ਲਖਾ ਰੱਖੇ ਕੱਢਾਂਗੇ, ਅਤੇ ਫਿਰ ਆਹ ਜਿਹੜਾ ਕਚਰਾ ਜਿਹਾ ਇਹ ਫਿਰ ਉਹ ਵਿੱਚ ਹੀ ਪੂਰਿਆ ਜਾਊਗਾ, ਜਦੋਂ ਨੀਆਂ ਕੱਢਣਗੇ ਅਤੇ ਫਿਰ ਭਰਤੀ ਦੇ ਵਿੱਚ ਥੱਲੇ ਨਾ ਦੱਬਿਆ ਜਾਊਗਾ, ਉੱਤੇ ਭਰਤੀ ਪੈ ਜਾਊਗਾ ਲਖਾ ਰੱਖੇ। ਅਤੇ ਅੱਜ ਕਹਿੰਦੇ ਸੀਗੇ ਭਿੰਡੀਆਂ ਬਣਾ ਲਈਏ, ਉੱਥੇ ਸਬਜ਼ੀ ਵਾਲਾ ਆਇਆ ਸੀਗਾ, ਭਿੰਡੀਆਂ ਲੈ ਕੇ ਰੱਖ ਲਈਆਂ ਸੀ ਮੈਂ ਸੁਬਾਹ ਹੀ, ਅਤੇ ਮੈਂ ਆਖਿਆ ਫਿਰ ਬਣਾ ਲੂੰਗੀ ਅੱਲਾ ਖਿਆਲ ਰੱਖੇ, ਕਿਉਂਕਿ ਸ਼ਾਮ ਦੇ ਟਾਈਮ ਸਬਜ਼ੀ ਜਦੋਂ ਲੈਂਦੇ ਹਾਂ ਫਿਰ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਆ ਦੇਰ, ਅਤੇ ਫਿਰ ਮੈਂ ਕਿਹਾ ਸੀ ਵੀ ਹੁਣ ਸੁਬਾਹ ਦੇ ਟਾਈਮ ਸਬਜ਼ੀ ਲਿਆ ਕਰੂੰ, ਬਾਜ਼ ਔਕਾਤ ਕੰਮ 'ਤੇ ਹੁੰਦੀ ਆ ਮੇਰੇ ਕੋਲ ਨਹੀਂ ਲਈ ਜਾਂਦੀ ਸਬਜ਼ੀ, ਅਤੇ ਬਸ ਸ਼ੁਕਰ ਅੱਲਾ ਪਾਕ ਦਾ ਜੇ ਤਾਂ ਮੈਂ ਘਰ ਹੋਵਾਂ ਤਾਂ ਫਿਰ ਮੈਂ ਲੈ ਲੈਂਦੀ ਹਾਂ, ਅਤੇ ਦੇਰ ਵੀ ਮੈਨੂੰ ਬਹੁਤ ਜ਼ਿਆਦਾ ਹੋ ਜਾਂਦੀ, ਕਿਉਂਕਿ 2:15 ਇਸ ਤਰ੍ਹਾਂ ਹੋ ਜਾਂਦੇ ਆ, 3 ਘਰਾਂ ਦਾ ਕੰਮ ਕਰਨਾ ਹੁੰਦਾ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਵਾ, ਇਸ ਦੀ ਵਜ੍ਹਾ ਨਾਲ ਫਿਰ ਮੇਰੇ ਕੋਲ ਸਬਜ਼ੀ ਨਹੀਂ ਲਾਈ ਜਾਂਦੀ। ਮੈਂ ਕਿਹਾ ਸੀ ਵੀ ਸ਼ਾਮ ਦੇ ਟਾਈਮ ਆਉਂਦਾ ਹੁੰਦਾ ਫਿਰ ਦੇਰ ਬਹੁਤ ਜ਼ਿਆਦਾ ਹੋ ਜਾਂਦੀ, ਅਤੇ ਅੱਜ ਆ ਗਿਆ ਸੀਗਾ ਸਬਜ਼ੀ ਵਾਲਾ 2 ਵਜੇ ਤੀਕਰ, ਉਸ ਟਾਈਮ ਵੀ ਮੈਂ ਕੰਮ ਕਰਕੇ ਆਈ ਅਤੇ ਫਿਰ ਮੈਂ ਸਬਜ਼ੀ ਲੈ ਕੇ ਰੱਖ ਲਈ, ਸ਼ਾਮ ਦੇ ਟਾਈਮ ਆਉਂਦਾ ਹੀ ਨਹੀਂ ਗਾ, ਇੱਕ ਸ਼ਾਮ ਦੇ ਟਾਈਮ ਜਦੋਂ ਲਵੋ ਤਾਂ ਫਿਰ ਦੇਰ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ, ਅਤੇ ਪਕਾਉਣ ਦਾ ਰੋਜ਼ਾਨਾ ਮਸਲਾ ਹੀ ਹੁੰਦਾ ਵੀ ਕੋਈ ਕਿਹੜੀ ਚੀਜ਼ ਬਣਾਵੇ ਬੰਦਾ ਸਮਝ ਹੀ ਨਹੀਂ ਆਉਂਦੀ ਰੋਜ਼ਾਨਾ, ਕੋਈ ਰੋਜ਼ਾਨਾ ਵੀ ਕਿਹੜੀ ਚੀਜ਼ ਬਣਾਵੇ ਬੰਦਾ ਕੋਈ ਸਮਝ ਨਹੀਂ ਆਉਂਦੀ, ਸਭ ਤੋਂ ਵੱਡਾ ਪਕਾਉਣ ਦਾ ਮਸਲਾ ਵਾ। ਸ਼ੁਕਰ ਅੱਲਾ ਪਾਕ ਦਾ, ਅੱਲਾ ਪਾਕ ਮੇਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਜਿੰਨੀ ਸਾਡੀ ਸਪੋਰਟ ਮੇਰੇ ਭੈਣ ਭਰਾਵਾਂ ਨੇ ਕਰਦੇ ਆ ਜਿੰਨਿਆਂ ਨੇ ਕੀਤੀ ਆ, ਅੱਲਾ ਪਾਕ ਸਭ ਨੂੰ ਸਿਹਤ ਤੰਦਰੁਸਤੀ ਦੇਵੇ, ਕਾਮਯਾਬੀ ਦੇਵੇ, ਰੋਜ਼ੀ ਰਿਜ਼ਕ 'ਚ ਬਰਕਤ ਪਾਵੇ, ਅੱਲਾ ਪਾਕ ਖੁਸ਼ੀਆਂ ਨਸੀਬ ਕਰੇ, ਅੱਲਾ ਸੋਹਣਾ ਬੱਚਿਆਂ ਨੂੰ ਕਾਮਯਾਬ ਕਰੇ, ਅਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਭੈਣ ਭਰਾ ਦੇਖਣ ਵਾਲੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ, ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਅਤੇ ਅਸੀਂ ਜੀ ਅੱਲਾ ਖੈਰ ਕਰੀਏ ਤਾਂ ਰੱਖੀਏ। ਬਸ ਹਫ਼ਤੇ ਕੁ ਤੱਕ ਕੰਮ ਸ਼ੁਰੂ ਕਰਨਾ ਵਾ, ਅਤੇ ਮੇਰੇ ਭੈਣ ਭਰਾਵਾਂ ਨੇ ਸਾਡੀ ਸਪੋਰਟ ਕਰਨੀ ਆ ਜ਼ਿਆਦਾ ਤੋਂ ਜ਼ਿਆਦਾ ਮੇਰੇ ਭੈਣ ਭਰਾਵਾਂ ਨੇ, ਅੱਲਾ ਖੈਰ ਕਰੀਏ ਤਾਂ ਰੱਖੇ, ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਅਤੇ ਮੇਰੇ ਭੈਣ ਭਰਾਵਾਂ ਨੇ ਜ਼ਰੂਰ ਸਾਡੇ ਨਾਲ ਰਾਬਤਾ ਕਰਨਾ ਵਾ, ਤਾਂ ਕਿ 2 ਬਾਜੀਆਂ ਨੇ ਤਾਂ ਅੱਗੇ ਕੀਤਾ ਹੋਇਆ, ਅਤੇ ਵੀ ਉਹ ਵੀ ਵਿਚਾਰੀਆਂ ਇਸ ਤਰ੍ਹਾਂ ਮੈਂ ਘਰ ਵਾਲੀਆਂ ਵਾਂ ਬਾਹਰ ਵਾਲੀਆਂ ਵਾਂ, ਜਾਈ ਜੀ ਗੱਲ ਆ ਘਰ ਦੀ ਮੰਗੀ ਆਈ ਆ, ਉਹਨੇ ਥੋੜ੍ਹੀ ਥੋੜ੍ਹੀ ਸਾਡੀ ਹੈਲਪ ਕਰਨੀ ਆ, ਅਤੇ ਮੇਰੇ ਭੈਣ ਭਰਾਵਾਂ ਨੇ ਵੀ ਜ਼ਰੂਰ ਸਾਡੇ ਨਾਲ ਤਾਵਨ ਕਰਨਾ ਵਾ, ਹੈਲਪ ਕਰਨੀ ਆ, ਮੇਰੇ ਭੈਣ ਭਰਾਵਾਂ ਨੇ ਜ਼ਰੂਰ ਸਾਡੇ ਨਾਲ ਰਾਬਤਾ ਕਰਨਾ ਵਾ, ਬੜੀ ਮਿਹਰਬਾਨੀ, ਅੱਲਾ ਪਾਕ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਅੱਲਾ ਪਾਕ ਸਿਹਤ ਦੇ, ਤੰਦਰੁਸਤੀ ਦੇਵੇ, ਕਾਮਯਾਬੀ ਦੇਵੇ, ਰੋਜ਼ੀ ਰਿਜ਼ਕ 'ਚ ਬਰਕਤ ਪਾਵੇ, ਅਤੇ ਗਲਾ ਵੀ ਮੇਰਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀ, ਅੱਜ ਬੁਖਾਰ ਵੀ ਸੀ ਹਲਕਾ ਹਲਕਾ ਦੁਪਹਿਰ ਦੇ ਟਾਈਮ ਨਾ, ਕਿਉਂਕਿ ਮੌਸਮ ਬਦਲਦਾ ਵਾ, ਕੰਮ ਕਰਦੀ ਹਾਂ ਉੱਧਰ, ਜਿੱਧਰ ਮੈਂ ਕੰਮ ਕਰਦੀ ਹਾਂ ਉੱਧਰ ਠੰਡਾ ਪਾਣੀ ਪੀ ਬਾਜ਼ੂਕਾਤ ਪੀ ਹੋ ਜਾਂਦਾ ਵਾ, ਅਤੇ ਫਿਰ ਇੱਦਾਂ ਕਰਕੇ ਨਾ ਉਹਦੀ ਵਜ੍ਹਾ ਨਾਲ ਫਿਰ ਜ਼ਿਆਦਾ ਗਲਾ ਖਰਾਬ ਹੋਇਆ ਹੋਇਆ, ਬੁਖਾਰ ਵੀ ਹੋ ਰਿਹਾ, ਸ਼ੁਕਰ ਅੱਲਾ ਪਾਕ ਦਾ ਜੀ। ਹੁਣ ਮੈਂ ਹਾਂਡੀ ਦੀ ਤਿਆਰੀ ਕਰਨ ਲੱਗੀ ਹਾਂ, ਸਾਲਨ ਬਣਾਉਂਗੀ ਬੱਚੇ ਆਉਣ ਤੋਂ ਪਹਿਲੇ ਪਹਿਲੇ, ਕਿਉਂਕਿ ਬੱਚਿਆਂ ਨੂੰ ਇਸ ਟਾਈਮ ਜ਼ਿਆਦਾ ਭੁੱਖ ਲੱਗੀ ਹੁੰਦੀ ਆ, ਦੁਪਹਿਰ ਦੇ ਟਾਈਮ ਕਦੀ ਰੋਟੀ ਹੁੰਦੀ ਹੈ ਸਾਲਣ ਹੁੰਦਾ, ਕਦੀ ਲੈ ਜਾਂਦੇ ਆ ਕਦੀ ਨਹੀਂ ਲੈ ਕੇ ਜਾਂਦੇ, ਇਸ ਤੋਂ ਫਿਰ ਮੈਨੂੰ ਜਲਦੀ ਸਾਲਣ ਬਣਾਉਣਾ ਪੈਂਦਾ, ਔਰ ਮੈਂ ਅੱਜ ਕੱਪੜੇ ਵੀ ਧੋਣੇ ਸੀ, ਕੱਪੜੇ ਵੀ ਨਹੀਂ ਧੋਏ, ਮੈਂ ਕਿਹਾ ਹੁਣ ਸੁਬਾਹ ਅੱਲਾ ਖੈਰ ਰੱਖੇ ਕੱਪੜੇ ਧੋਊਂਗੀ, ਅਤੇ ਮੈਂ ਕਿਹਾ ਇੱਕ ਦਫ਼ਾ ਪਹਿਲੇ ਸਾਲਣ ਦੀ ਤਿਆਰੀ ਕਰ ਲਾਂ, ਕਿਉਂਕਿ ਇਸ ਟਾਈਮ ਬੱਚੇ ਆ ਕੇ ਫਿਰ ਜਲਦੀ ਰੋਟੀ ਮੰਗਦੇ ਹੈਗੇ ਆ, ਦੁਪਹਿਰ ਦੇ ਟਾਈਮ ਇੱਕ ਤਾਂ ਹਜੇ ਮੌਸਮ ਨੇ ਇਸ ਤਰ੍ਹਾਂ ਦਾ ਵੀ ਕਿ ਸਾਲਣ ਖਰਾਬ ਹੋ ਜਾਂਦਾ, ਅਤੇ ਅਚਾਰ ਇਸ ਦਫ਼ਾ ਪਾ ਨਹੀਂ ਸਕੇ ਅਸੀਂ, ਅਤੇ ਬਸ ਸ਼ੁਕਰ ਅੱਲਾ ਪਾਕ ਦਾ ਕਿ ਨਹੀਂ ਸੀ ਗੁੰਜਾਇਸ਼ ਨਹੀਂ ਪਾਇਆ ਗਿਆ, ਅਚਾਰ ਲੈ ਜਾਣ ਬੱਚੇ ਫਿਰ ਸਕੂਲ ਨਾ, ਅਤੇ ਉਹ ਸਹੀ ਰਹਿ ਜਾਂਦਾ ਹੈਗਾ,
ਉਦੋਂ ਨਹੀਂ ਸੀ ਗੁੰਜਾਇਸ਼, ਅੱਗੇ ਹਰ ਸਾਲ ਪਾ ਲਈਦਾ ਵਾ, ਸ਼ਾਇਦ ਕਿ ਨਹੀਂ ਸੀ ਗੁੰਜਾਇਸ਼ ਬਣੀ ਕਿ ਨਹੀਂ ਪਾ ਸਕੇ। ਮੈਂ ਸ਼ੁਕਰ ਆ ਉਸ ਮਾਲਕ ਦਾ ਜਿਹੜੇ ਹਾਲ ਚੱਲਾ ਸੋਹਣਾ ਰੱਖੇ, ਕਰੋੜੋਂ ਦਫ਼ਾ ਉਹਦਾ ਮਾਲਕ ਦਾ ਸ਼ੁਕਰ ਆ। ਅਤੇ ਹੁਣ ਮੈਂ ਸਾਲਣ ਦੀ ਤਿਆਰੀ ਕਰੂੰਗੀ ਤਾਂ ਕਿ ਬੱਚੇ ਟਾਈਮ ਨਾ ਆ ਕੇ ਰੋਟੀ ਖਾ ਲੈਣ, ਮੇਰੇ ਖੈਰ ਖੈਰੀਅਤ ਰੱਖੇ।